हाँ जी हाँ जी सर, लोन करवा दूंगा मैं तुहाडा, यही तो काम है अपना लोन कराना। तुसी मेरा दूसरा नंबर नोट करो, 8872-8-13-13, ओते फोन करो मैनू। कस्टमर दा फोन सीगा, वड्डा कस्टमर आ, जाना पैना कोले हुण। जाओ फिर। चले तो मैं जाना, पर दूर जाना यार, हुण मैं मोटरसाइकिल ते जांदा चंगा लगदा, मंडी गोविंदगढ़ जाना पता। फिर इच मैं की करां? तू समझदी नहीं हैगी, वड्डा कस्टमर आ, गड्डी ले जानी पैणी आ ओहदे कोले। गड्डी? फिर अपने किसे दोस्त नूं कह दो। यार मैं किथे अपने यारां दोस्तां तों मंगदा फिरूंगा, ओह कोई टालम टोला ला देणगे। तू अपने भरावां नूं पुछ के देख ला, उहनां कोल गड्डी हैगी आ जे आपां नूं अज दा दिन दे देण। वीरे नूं कहां? पर वीरे कोल आपां मंगदे चंगे लगदे आ। चंगे नूं क्यों? मैं उहनां दा जीजा जवाई आ उस घर दा, ओह मैनूं किवें ना कर देणगे। देखो जी, मैं नहीं ये बिहार जा पाउणा हैगा गड्डियां मंगण वाला, तुसीं अपने किसे दोस्त दूस्त नूं कह दो। यार जद मेरे सालियां कोले गड्डी हैगी आ, तां मैनूं की लोड़ आ किसे तीजे बंदे तों गड्डी मंगण दी। तू इक वार इहनूं फोन तां कर। मैं थोनू कहा ना एक बार, कहते थोनू पता नहीं लगता, मैनू इदा कहना अजीब लगता, मैं नहीं फोन करना। ओहो तेनू मैं किवें समझावां यार, तू समझदी क्यों नहीं, तेनू नहीं पता कम किवें हुंदे आ, कम कढ़ाउण लई की की कुछ करना पैंदा वा। तू ऐ कर, देव नू नहीं फोन करना, ना कर, तू मम्मी नू तां पुछ सकदी आ, मम्मी आपे गल करू ओहदे नाल। ठीक है जी, कर लैने मम्मी नाल गल। कर फिर फोन, हुणे कर, मिला फोन, तू ऐ कर, इतों ही गल कर लै। फड़ मिलाता। मम्मी पुड़पुड़ियां तो घुट सिर लै, मनप्रीत घुट दिया सिर तां। दो मिनट रुक लै, मनप्रीत दा नाम लिया, मनप्रीत दा फोन आ गया। सिर घुट दे। हैलो। हां जी मम्मी, सत श्री अकाल। सत श्री अकाल पुत, ओ मैं ते अमर तेरियां गल्लां करदे सी, किन्नी लंबी उम्र आ, किवें याद कीता? याद ओह मम्मी, काम सी थोड़े नाल इक। काम? की गल हो गई? सब ठीक ते है पुत? हां जी हां जी ठीक आ। ओह मम्मी इन्हां नूं ना काम सी इक, असल च इन्हां ने ना गोविंदगढ़ मंडी जाना सी, गड्डी चाहीदी सी। लै पुत, एहदे च की वड्डी गल आ, गड्डी होई आ, ओह जद मर्जी लै जावे आके, ओहदा अपना घर आ। चल ठीक आ मम्मी, मैं इन्हां नूं कहनी आ, जा फिर तुसी अमर नूं कह दो, ओह इत्थे छड्ड जूगा गड्डी। चल मैं कहनी आ। हां की कहंदे फिर? दे के जांदा अमर। चल ठीक आ हुण। की गल मम्मी, की कहंदी मनप्रीत? ओह कुछ नहीं, गड्डी चाहीदी आ गुरचरण। गड्डी हुण फेर चाहीदी आ गड्डी? आ पिछले हफ्ते तां गड्डी लैके गई सी। पिछले हफ्ते? मैनूं तां नहीं पता कदों लैके गया। ਉਹ ਚੱਲ ਛੱਡ, ਜੀਜਾ ਤੇਰਾ ਕੁੜੀ ਦੇ ਮੂੰਹ ਨੂੰ ਕਰਨਾ ਹੀ ਪੈਂਦਾ, ਤੂੰ ਗੱਡੀ ਦਿਆ ਚੁੱਪ ਕਰਕੇ। ਜਾਨਾ ਮੇਰਾ ਨੀ ਯਾਰ ਜੀ ਲੱਗਦਾ ਤੇਰੇ ਬਗੈਰ। ਆਹੋ ਕਮਰਾ ਖਾਣ ਨੂੰ ਪੈਂਦਾ, ਮੈਂ ਕੰਮ ਕਰਾਂ, ਮੈਂ ਹੁਣੇ ਆਵਾਂ ਤੈਨੂੰ ਲੈਣ ਵਾਸਤੇ। ਨਹੀਂ ਨਹੀਂ ਮੈਂ ਆ ਗਿਆ। ਰਾਤ ਨੂੰ ਕੀ ਆ ਯਾਰ, ਕਿੰਨਾ ਕੁ ਟਾਈਮ ਲੱਗਣਾ? ਮੈਂ ਆ ਗਿਆ ਬਸ, ਉਹ ਇੰਨਾ ਟਾਈਮ ਨਹੀਂ ਲੱਗਦਾ ਹੁੰਦਾ। ਆ ਗਿਆ ਮੈਂ, ਆ ਗਿਆ। ਠੀਕ ਆ ਚੱਲ, ਤੂੰ ਫੋਨ ਰੱਖ, ਮੈਂ ਆਉਣਾ ਸਵੇਰੇ ਸਵੇਰੇ ਨਹੀਂ ਯਾਰ, ਮੈਂ ਹੁਣੇ ਆਉਣਾ। ਚੰਗਾ। ਚਾਬੀ ਕਿੱਥੇ? ਮੰਮੀ ਚਾਬੀ ਕਿੱਥੇ ਆ ਗੱਡੀ ਦੀ? ਮੰਮੀ ਉਹ ਮਨਪ੍ਰੀਤ ਗੁਰਚਰਨ ਨੇ ਕਦੋਂ ਆਉਣਾ? ਇੰਨੀ ਰਾਤ ਹੋ ਗਈ ਹਜੇ ਤੱਕ ਨਹੀਂ ਮੁੜਿਆ। ਮੰਮੀ ਉਹ ਗੱਡੀ ਦੀ ਚਾਬੀ ਦਿਓ। ਕਿਉਂ ਤੂੰ ਕੀ ਕਰਨੀ ਹੈ ਚਾਬੀ? ਮੈਂ ਧੂਰੀ ਜਾ ਕੇ ਆਉਣਾ, ਉਹਨੂੰ ਲੈ ਕੇ ਆਉਣਾ। ਮੈਨੂੰ ਦੋਨੋਂ ਕਹਿੰਦੀ ਲੈ ਜਾ ਮੈਨੂੰ। ਉਹਨੇ ਕੋਈ ਨਹੀਂ ਕਿਹਾ ਆਉਣਾ, ਤੂੰ ਹੀ ਜਾਣ ਨੂੰ ਕਾਹ ਪਿਆ ਹੋਇਆ। ਉਹ ਨਹੀਂ ਮੰਮੀ, ਮੈਨੂੰ ਨਹੀਂ ਪਤਾ ਮੈਂ ਜਾਣਾ ਵਾ, ਉਹ ਕਹਿੰਦੀ ਲੈ ਜਾ। ਤੈਂ ਤਾਂ ਕੱਲ੍ਹ ਜਾਣਾ ਸੀ। ਮੈਂ ਅੱਜ ਜਾਣਾ, ਮੇਰਾ ਪ੍ਰੋਗਰਾਮ ਬਣ ਗਿਆ, ਮੈਂ ਹੁਣ ਜਾਣਾ। ਹੁਣ ਚਾਬੀ ਦੇ ਦਿਓ। ਚਾਬੀ? ਚਾਬੀ ਪੁੱਤ ਗੱਡੀ ਦਾ ਗੁਰਚਰਨ ਲੈ ਕੇ ਗਿਆ ਹੋਇਆ। ਜੀਜਾ ਲੈ ਕੇ ਗਿਆ ਹੋਇਆ? ਜੀਜਾ ਕਦੋਂ ਆਇਆ? ਉਹ ਆਇਆ ਥੋੜਾ ਸੀ, ਅਮਰ ਛੱਡ ਕੇ ਆਇਆ ਦੁਪਹਿਰੇ। ਉਹ ਮਨਪ੍ਰੀਤ ਦਾ ਫੋਨ ਆਇਆ ਸੀ ਵੀ ਗੁਰਚਰਨ ਨੂੰ ਗੱਡੀ ਚਾਹੀਦੀ ਆ, ਵੀ ਆ ਕੇ ਦੇ ਜਾ। ਉਹਨੇ ਕਿਤੇ ਕੰਮ ਜਾਣਾ ਸੀ, ਫਿਰ ਇਹ ਦੇ ਆਇਆ ਗੱਡੀ। ਮੰਮੀ ਕੀ ਆ ਯਾਰ ਇਹ, ਹੁਣ ਮੈਂ ਜਾਣਾ ਮਿੰਦੋ ਨੂੰ ਲੈਣ, ਦੱਸ ਮੈਂ ਕਾਹਤੇ ਜਾਵਾਂ? ਸਕੂਟਰ ਕੱਢਾਂ, ਐਕਟਿਵਾ ਕੱਢਾਂ?
ਉਹਨੇ ਕੰਮ ਜਾਣਾ ਸੀ। ਹਾਂ ਜੀਜੇ ਦੇ ਕੰਮ ਕੰਮ ਨੇ, ਮੇਰਾ ਕੋਈ ਕੰਮ ਹੀ ਨਹੀਂ ਹੈਗਾ। ਮੇਰਾ ਕੰਮ ਤਾਂ ਰੋਕ ਕੇ ਨਾ ਆਪਣਾ ਕੰਮ ਕਰਨ ਦੇ ਬਹਾਨੇ ਬਹਾਨਾ ਕਰਨ, ਤੁਸੀਂ ਤਾਂ ਮੂਹਰੇ ਬੋਲ ਦਿੰਦੇ ਹੋ। ਹਾਂ ਹਾਂ ਪੁੱਤ ਲੈ ਜਾ ਗੱਡੀ, ਤੇ ਜਿਹਨੂੰ ਲੋੜ ਆ ਉਹ ਬੈਠਾ ਘਰੇ। ਹੁਣ ਤੂੰ ਐ ਕਿਉਂ ਬੋਲਦਾ, ਉਹ ਘਰ ਦਾ ਜਵਾਈ ਆ, ਭਲਾ ਉਹਨੂੰ ਆਪਾਂ ਜਵਾਬ ਕਿਵੇਂ ਦੇ ਦਾਂਗੇ। ਉਹ ਤੁਸੀਂ ਜਵਾਬ ਦਿੰਦੇ ਹੀ ਕਦੋਂ, ਤੁਸੀਂ ਤਾਂ ਰੌਲਾ ਪਾ ਪਾ ਕੇ ਦੱਸਦੇ ਹੋ ਵੀ ਹਾਂ ਗੱਡੀ ਖੜੀ ਆ ਲੈ ਜਾ, ਸਰਵਿਸ ਤੇ ਗਈ ਹੋਈ ਆ। ਇਹ ਨਹੀਂ ਸੀ ਕਿਹਾ ਹੁੰਦਾ ਦੇ ਦੀ ਚੱਕ ਕੇ। ਪੁੱਤ ਇਹ ਰਿਸ਼ਤਾ ਬਹੁਤ ਨਾਜ਼ੁਕ ਹੁੰਦਾ, ਨਿੱਕੇ ਨਿੱਕੀਆਂ ਗੱਲਾਂ ਕਰਕੇ ਕਿਤੇ ਰਿਸ਼ਤੇਦਾਰੀ ਵਿੱਚ ਫਿੱਕ ਨਾ ਪੈ ਜਾਵੇ। ਉਹਦੇ ਰਿਸ਼ਤੇ ਦਾ ਖਿਆਲ ਰੱਖੀ ਜਾ, ਮੇਰਾ ਭਾਵੇਂ ਘਰ ਟੁੱਟ ਜੇ ਮੇਰਾ ਤੁਹਾਨੂੰ ਪੂਰਾ ਖਿਆਲ ਨਹੀਂ। ਕੀ ਗੱਲ ਹੋ ਗਈ ਵੀਰੇ, ਤੈਨੂੰ ਪਤਾ ਹੀ ਨਹੀਂ ਕੀ ਗੱਲ ਹੋਈ, ਤੂੰ ਗੱਡੀ ਕਿਹਨੂੰ ਪੁੱਛ ਕੇ ਦੇ ਗਿਆ? ਮੰਮੀ ਨੂੰ। ਲੈ ਹੈ ਮੇਰਾ ਨਾਂ ਲਾਈ ਜਾਂਦਾ, ਤੇਰੇ ਸਾਹਮਣੇ ਤਾਂ ਮਨਪ੍ਰੀਤ ਦਾ ਫੋਨ ਆਇਆ। ਹਾਂ ਸੱਚ ਭੈਣ ਦਾ ਫੋਨ ਆਇਆ ਸੀਗਾ, ਹੁਣ ਉਹਨੂੰ ਥੋੜਾ ਮਨਾ ਕਰਨਾ ਸੀਗਾ। ਭੈਣ ਨਾ ਹੋ ਗਈ, ਮੈਂ ਹੈਰਾਨ ਹਾਂ, ਡੀਸੀ ਹੋ ਗਈ ਵੀ ਫੋਨ ਕਰਤਾ, ਆਰਡਰ ਮਾਰਤਾ, ਪੂਰਾ ਹੋਣਾ ਚਾਹੀਦਾ। ਐਂ ਕਿਵੇਂ ਦੇਤੀ ਤੂੰ ਗੱਡੀ, ਮੈਂ ਸਾਰੇ ਜਾਣਾ ਮੈਨੂੰ ਰੂਲ ਆਉਣ ਦੇ ਕਿਵੇਂ ਜਾਵਾਂ। ਉਹ ਜੀਜੇ ਨੇ ਜਾਣਾ ਸੀਗਾ, ਹੁਣ ਮੈਂ ਜੀਜੇ ਨੂੰ ਮਨਾ ਕਿਵੇਂ ਕਰਾਂ। ਆ ਮੈਨੂੰ ਜਵਾਬ ਦੇਣਾ ਆਉਂਦਾ, ਪੁੱਠੇ ਜਵਾਬ ਮੈਨੂੰ ਦੇ। ਉਹ ਜਿਹਨੂੰ ਦੇਣਾ ਸੀ ਜਵਾਬ ਉਹ ਤਾਂ ਤੂੰ ਦਿੱਤਾ ਨਹੀਂ ਗਿਆ, ਹੁਣ ਮੈਂ ਕੀ ਜਵਾਬ ਦਿੰਦਾ? ਮੈਂ ਤੁਸੀਂ ਅੱਜ ਕਿਉਂ ਜਾਣਾ ਵਾ, ਤੁਸੀਂ ਤਾਂ ਜਾਣਾ ਸੀ ਵੀਰਵਾਰ ਨੂੰ, ਅੱਜ ਬੁੱਧਵਾਰ। ਮਨਪ੍ਰੀਤ ਨੀ ਪ੍ਰਾਹੁਣੇ ਨੂੰ ਫੋਨ ਕਰ, ਕਿੰਨੀ ਕੁ ਦੇਰ ਤੱਕ ਆਉਂਦਾ? ਮੰਮੀ ਮੇਰੀ ਹੁਣੇ ਗੱਲ ਹੋ ਕੇ ਹਟੀ ਆ, ਉਹ ਰਸਤੇ 'ਚ ਨੇ, ਆਉਂਦੇ ਪਏ ਨੇ। ਅੱਗੇ ਸੁਣ ਲਾ ਕਿੰਨਾ ਲੜੀ ਜਾਂਦੇ ਦੋਨੇ ਜਾਣੇ। ਚੱਲ ਠੀਕ ਆ ਮੰਮੀ, ਮੈਂ ਦੁਬਾਰਾ ਕਰਕੇ ਦੇਖਦੀ ਹਾਂ ਫੋਨ। ਮੈਂ ਤਾਂ ਵਿੱਚ ਵਿਚਾਲੇ ਫਸ ਜਾਂਦੀ ਹਾਂ, ਨਾ ਮੈਂ ਇਹਨਾਂ ਨੂੰ ਕੁਛ ਕਹਿਣ ਜੋਗੀ, ਨਾ ਤੈਨੂੰ ਕੁਛ ਕਹਿਣ ਜੋਗੀ ਹਾਂ, ਛੇਤੀ ਫੋਨ ਕਰ। ਨਾਲੇ ਮੈਂ ਕਿਹਾ ਸੀ ਵੀ ਆਪਣੇ ਦੋਸਤ ਦੀ ਗੱਡੀ ਲੈ ਜਾਣ, ਫਿਰ ਵੀ ਗੱਲਾਂ ਸੁਣਨ ਨੂੰ ਥੋਂ ਕਰਤਾ। ਕਿੱਥੇ ਹੋ ਤੁਸੀਂ, ਘਰ ਕਦ ਤੱਕ ਆਉਂਗੇ? ਆ ਰਿਹਾ ਬਸ, ਜਸਟ ਗੱਡੀ 'ਚ ਬੈਠਾ ਹੀ ਹਾਂ, ਹੁਣੇ ਫ੍ਰੀ ਹੋਇਆ। ਉਹ ਕੀ ਹੋ ਗਿਆ? ਕੁਛ ਨੀ, ਮੰਮੀ ਦਾ ਫੋਨ ਆਇਆ ਸੀਗਾ, ਵੀਰੇ ਨੇ ਜਾਣਾ ਭਾਬੀ ਨੂੰ ਲੈਣ। ਲੈ ਉਹਨੇ ਤਾਂ ਕੱਲ ਜਾਣਾ ਸੀਗਾ, ਉਹਨੇ ਨਾ ਜਾਣ ਕੇ ਪ੍ਰੋਗਰਾਮ ਬਣਾਇਆ ਆਪਣਾ ਵੀ ਮੈਂ ਗੱਡੀ 'ਚੋਂ ਲੈ ਆਇਆ। ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ, ਤੁਹਾਡੇ ਕਾਰ ਮੰਗਣ ਪਿੱਛੇ ਨਾ ਉਧਰ ਘਰ 'ਚ ਕਲੇਸ਼ ਪਿਆ ਹੋਇਆ ਅਮਰ ਤੇ ਵੀਰੇ 'ਚ। ਮੇਰੇ ਕਰਕੇ ਇਹ ਗੱਲਾਂ ਤਾਂ ਫਿਰ ਲੈ ਜਾਣ ਆਪਣੀ ਗੱਡੀ, ਮੈਨੂੰ ਨੀ ਚਾਹੀਦੀ ਚੁਹੀਦੀ ਕਾਰ ਉਹਨਾਂ ਦੀ। ਇੱਕ ਨਾਲ ਚੀਜ਼ ਮੰਗਣੀ ਆ, ਉੱਪਰ ਦੀ ਲੱਤ ਵੀ ਟਿਕਾ ਕੇ ਧਰਨੀ ਆ। ਇਹਨੂੰ ਮੈਂ ਦੱਸਦਾ, ਖੜ ਜਾ। ਜੀਜੇ ਦਾ ਫੋਨ। ਹਾਂ ਜੀਜੇ। ਹਾਂ ਮੇਰੇ, ਕਿੱਥੇ ਆ? ਮੈਂ ਘਰੇ ਆ ਜੀਜੇ। ਮੈਂ ਨਾ ਗਲੀ ਦੇ ਮੋੜ ਤੇ ਖੜਾ, ਆ ਕੇ ਗੱਡੀ ਲੈ ਜਾ ਆਪਣੀ। ਕੀ ਗੱਲ ਹੋ ਗਈ ਜੀ, ਤੁਸੀਂ ਘਰ ਤਾਂ ਆ ਜਾਓ। ਨਹੀਂ ਨਹੀਂ ਮੈਂ ਨੀ ਆਣਾ, ਮੈਨੂੰ ਨੀ ਕੁਛ ਪਤਾ, ਆ ਕੇ ਗੱਡੀ ਲੈ ਜਾਓ ਆਪਣੀ। ਲੈ ਜੀਜੇ ਜੀ, ਤੁਸੀਂ ਐਂ ਕਦੋਂ ਕਹਿੰਦੇ ਹੋ, ਤੁਸੀਂ ਪਹਿਲਾਂ ਘਰ ਤਾਂ ਆ ਜਾਓ, ਚਾਹ ਚੂ ਪੀਂਦੇ ਆ ਬਹਿ ਕੇ। ਆਪ ਹੀ ਪੀਓ ਚਾਹ ਆਪਣੀ, ਮੈਂ ਕਿਹਾ ਨਾ ਇੱਕ ਵਾਰੀ ਮੈਂ ਨਹੀਂ ਆਣਾ ਯਾਰ, ਆ ਕੇ ਗੱਡੀ ਲੈ ਜਾ ਆਪਣੀ ਬਸ। ਆਉਣਾ ਜੀ, ਗੱਲ ਥੋੜੀ ਹੁੰਦੀ ਆ, ਕੋਈ ਚੱਕ ਕੇ ਦੇ ਦਿੰਦਾ, ਗੱਡੀ ਜਿਹਨੂੰ ਦੇਣੀ ਹੁੰਦੀ ਆ, ਗੱਡੀ ਅਸੀਂ ਆਪ ਲਈ ਆ। ਆ ਲਓ ਚਾਬੀ, ਗੱਡੀ ਦੇ ਗਈ ਜੀਜਾ ਜੀ। ਜੀਜਾ ਚਾਬੀ ਦੇ ਗਿਆ? ਉਹ ਜੀਜਾ ਉੱਪਰ ਤਾਂ ਆਇਆ ਨੀ, ਕਿਹੜੇ ਵੇਲੇ ਦੇ ਗਿਆ ਚਾਬੀ? ਉਹ ਮੈਂ ਤਾਂ ਕਿਹਾ ਸੀ ਘਰੇ ਆ ਜਾਓ, ਚਾਹ ਚੂਹ ਪੀਂਦੇ ਆ, ਸਾਫ਼ ਮਨਾ ਕਰਤਾ ਕਿ ਮੈਂ ਨੀ ਆਉਣਾ। ਉਹ ਫਿਰ ਗੱਡੀ ਕਿਵੇਂ ਆਈ? ਮੈਂ ਲੈ ਕੇ ਆਇਆ ਗਲੀ ਦੇ ਮੋੜ ਤੋਂ, ਮੈਨੂੰ ਲੱਗਦਾ ਜੀਜਾ ਗੁੱਸਾ ਕਰ ਗਿਆ ਗੱਲਾਂ ਦਾ। ਉਹ ਕਰ ਗਿਆ ਤਾਂ ਕਰ ਗਿਆ ਫਿਰ ਯਾਰ, ਹੁਣ ਜੀਜੇ ਨੂੰ ਆਪ ਨੂੰ ਵੀ ਤਾਂ ਚਾਹੀਦਾ ਵਾ ਵੀ ਨਿੱਤ ਗੱਡੀ ਮੰਗਦਾ ਆਪ ਲੈ ਲਵੇ। ਜੇ ਮੈਂ ਕਿਤੇ ਜਾਣਾ ਹੋਵੇ ਫਿਰ, ਹੁਣ ਮੇਰਾ ਸਾਰਾ ਕੰਮ ਰਹਿਣਾ, ਹੁਣ ਰਾਤ ਨੂੰ ਜਾਊਂਗਾ ਅੱਧੀ ਰਾਤ ਨੂੰ, ਚੰਗਾ ਲੱਗਦਾ? ਹੋ ਗਿਆ ਕਹਿੰਦਾ ਗੱਡੀ ਲੈ ਜਾਓ, ਉਹ ਗੱਡੀ ਦਾ ਖਾਲੀ ਕਰਕੇ ਖੜਾਤੀ ਜੀਜਿਆ।